ਮਹਿਲਾਵਾਂ ਦਾ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ ਰਾਜਨੀਤੀ ਵਿੱਚ, ਖਾਸ ਤੌਰ 'ਤੇ ਉਹਨਾਂ ਨੂੰ ਉਸ ਤਰੀਕੇ ਨਾਲ ਓਪਰਚੁਨਿਟੀਜ਼ ਨਹੀਂ ਦਿੱਤੀਆਂ ਜਾਂਦੀਆਂ ਜੋ ਉਹਨਾਂ ਦਾ ਕੈਲੀਬਰ ਅਤੇ ਜੋ ਉਹਨਾਂ ਦੀ ਸਟਰੈਂਥ ਹੁੰਦੀ ਹੈ। ਜਿਹੜੀ ਪੋਲੀਟਿਕਸ ਹੈਗੀ ਹੈ ਜਾਂ ਜਿਹੜਾ ਦੇਸ਼ ਚਲਾਉਣ ਦਾ ਕੰਮ ਹੈ ਉਹ ਆਦਮੀਆਂ ਦਾ ਕੰਮ ਹੈ, ਐਂਡ ਅਸੀਂ ਔਰਤਾਂ ਸਿਰਫ ਉੱਥੇ ਇੱਕ ਸਪੋਰਟ ਸਿਸਟਮ ਲਈ ਹੈਗੇ। ਅਤੇ ਜੇ ਇੱਕ ਫੀਮੇਲ ਘਰ ਇੰਨਾ ਵਧੀਆ ਚਲਾ ਸਕਦੀ ਹੈ ਤਾਂ ਆਈ ਥਿੰਕ ਉਹ ਦੇਸ਼ ਵੀ ਵਧੀਆ ਚਲਾ ਸਕਦੀ ਹੈ। ਲੇਡੀਜ਼ ਦੇ ਦਿਲ ਵਿੱਚ ਪਹਿਲਾਂ ਹੀ ਇਸ ਚੀਜ਼ ਨੂੰ ਪਾ ਦਿੱਤਾ ਜਾਂਦਾ ਅਤੇ ਇੰਨਾ ਸਟਰੋਂਗਲੀ ਇੰਸਟਿਲ ਕਰ ਦਿੱਤਾ ਜਾਂਦਾ ਹੈ ਕਿ ਪੋਲੀਟਿਕਸ ਉਹਨਾਂ ਲਈ ਨਹੀਂ ਹੈ। ਕਰਦੇ ਹਾਂ ਉਸ ਲੈਟਰ ਦੀ ਜਿਹੜੇ ਤੁਸੀਂ ਪਾਰਟੀ ਪ੍ਰਧਾਨ ਨੂੰ ਲਿਖੇ ਹੈ। ਮੇਜਰਲੀ ਤਿੰਨ ਮੁੱਦੇ ਚੱਕੇ ਹੈਗੇ ਨੇ, ਜਿਹੜਾ ਕਿ 33% ਰਿਜ਼ਰਵੇਸ਼ਨ ਦੇ ਬਿੱਲ ਦੀ ਗੱਲ ਸੀਗੀ। ਜਦ ਵੀ ਇਲੈਕਸ਼ਨ ਆਉਂਦੀਆਂ ਨੇ ਹਰ ਪੋਲੀਟੀਕਲ ਪਾਰਟੀ ਆ ਚੀਜ਼ ਕਹਿੰਦੀ ਹੈ ਕਿ ਜੀ ਅਸੀਂ ਵੁਮੈਨ ਇੰਪਾਵਰਮੈਂਟ ਦੇ ਨਾਲ ਖੜੇ ਹਾਂ। ਕਦੇ ਇਹਨਾਂ ਵੀ ਨਹੀਂ ਗੱਲ ਹੋਇਆ ਕਿ ਪਾਰਲੀਮੈਂਟ ਵਿੱਚ ਜਾਂ ਲੈਜਿਸਲੇਸ਼ਨ ਵਿੱਚ ਉੱਥੇ ਵੋਟਿੰਗ ਵੀ ਕੀਤੀ ਜਾਏ। ਬਟ ਜੇ ਅਸੀਂ ਦੇਖੀਏ ਆਪਣੇ ਆਲੇ ਦੁਆਲੇ, ਜੇ ਅਸੀਂ ਸਰਪੰਚਾਂ ਦੀ ਇਲੈਕਸ਼ਨਸ ਵਿੱਚ ਦੇਖੀਏ, ਅਸੀਂ ਕਾਊਂਸਲਸ ਕਾਰਪੋਰੇਸ਼ਨਸ ਦੀਆਂ ਇਲੈਕਸ਼ਨਸ ਵਿੱਚ ਦੇਖੀਏ, ਦੇ ਆਰ ਮੋਰ ਆਫ ਰਬਰ ਸਟੈਂਪ ਫੀਮੇਲ ਐਮਸੀਸ। ਮਹਿਲਾ ਸਰਪੰਚ ਹੁੰਦੀਆਂ ਨੇ, ਉਹਨਾਂ ਦੇ ਜਿਹੜੇ ਕੰਮ ਜਿਹੜੇ ਹੁੰਦੇ ਨੇ ਉਹਨਾਂ ਦੇ ਪਰਿਵਾਰ 'ਚ ਜਿਹੜੇ ਮੇਲ ਮੈਂਬਰਸ ਹੁੰਦੇ ਨੇ, ਹਸਬੈਂਡ ਹੋ ਗਿਆ ਜਾਂ ਭਰਾ ਹੋ ਗਿਆ ਜਾਂ ਫਾਦਰ ਹੋ ਗਿਆ, ਉਹਨਾਂ ਵੱਲੋਂ ਕੀਤੇ ਜਾਂਦੇ ਨੇ। ਸ਼ਹਿਰ ਦੀ ਕਾਰਪੋਰੇਸ਼ਨ ਹੋਣ ਤੋਂ ਬਾਵਜੂਦ ਵੀ ਸਾਡੀਆਂ ਇਹੋ ਜਿਹੀਆਂ ਬਹੁਤ ਫੀਮੇਲ ਕਾਉਂਸਲਰਸ ਹੈਗੀਆਂ ਨੇ ਜਿਹੜੀਆਂ ਉੱਥੇ ਸਿਰਫ ਹੈਗੀਆਂ ਨੇ ਆਪਣੇ ਹਸਬੈਂਡ ਜਾਂ ਆਪਣੇ ਫਾਦਰ ਜਾਂ ਆਪਣੇ ਬ੍ਰਦਰ ਦੀ ਸੀਟ ਨੂੰ ਸੇਫ ਰੱਖਣ ਲਈ। 33% ਅਸੀਂ ਰਾਖਵੇਂ ਕਰਨ ਦੀ ਵੀ ਗੱਲ ਕੀਤੀ, ਬਿੱਲ ਪਾਸ ਕਿਉਂ ਨਹੀਂ ਹੋ ਰਿਹਾ? ਆਈ ਥਿੰਕ ਲੈਕ ਆਫ ਇੰਟੈਂਸ਼ਨ। ਜੇ ਅਸੀਂ ਓਵਰਨਾਈਟ ਡੀਮੋਨੀਟਾਈਜੇਸ਼ਨ ਕਰ ਸਕਦੇ ਹਾਂ, ਜੇ ਅਸੀਂ ਪੂਰੇ ਕੰਟਰੀ ਦਾ ਟੈਕਸੇਸ਼ਨ ਸਿਸਟਮ ਚੇਂਜ ਕਰ ਸਕਦੇ ਹਾਂ, ਸੋ ਆਈ ਥਿੰਕ ਆਹ ਤਾਂ ਇੱਕ ਬਹੁਤ ਛੋਟਾ ਬਿੱਲ ਹੈ। ਮਹਿਲਾਵਾਂ ਦੇ ਹੱਕ ਲਈ ਆਵਾਜ਼ ਚੁੱਕਣ ਵਾਲੀ ਮਹਿਲਾ ਆਗੂ ਅਪਿੰਦਰਪ੍ਰੀਤ ਕੌਰ ਗਿੱਲ ਨਾਲ ਖਾਸ ਗੱਲਬਾਤ ਲਈ ਦੇਖੋ ਵਿਜ਼ਨ ਪੰਜਾਬ ਟੀਵੀ।